ਹੁਸ਼ਿਆਰਪੁਰ ਤੋਂ ਹੁਸ਼ਿਆਰਪੁਰ ਦੇ ਨੌਜਵਾਨਾਂ ਦੀ ਦਲੇਰੀ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਇੱਕ ਕਾਰ ਪਾਣੀ ਦੇ ਤੇਜ਼ ਬਹਾਅ ਵਿੱਚ ਫਸ ਗਈ, ਜਿਸ ਤੋਂ ਬਾਅਦ ਉੱਥੇ ਖੜ੍ਹੇ ਨੌਜਵਾਨਾਂ ਵੱਲੋਂ ਮਦਦ ਕੀਤੀ ਗਈ ਅਤੇ ਪਾਣੀ ਵਿੱਚ ਜਾ ਕੇ ਕਾਰ ਨੂੰ ਬਾਹਰ ਕੱਢਿਆ ਗਿਆ। ਦਰਅਸਲ ਇੱਕ ਹਿਮਾਚਲ ਨੰਬਰ ਕਾਰ ਹੁਸ਼ਿਆਰਪੁਰ ਦੇ ਜੇਜੂ ਖੱਡ ਨੂੰ ਪਾਰ ਕਰ ਰਹੀ ਸੀ। ਪਾਣੀ ਦਾ ਬਹਾਅ ਬਹੁਤ ਤੇਜ਼ ਸੀ, ਪਰ ਫਿਰ ਵੀ ਹਿਮਾਚਲ ਨੰਬਰ ਕਾਰ ਵੱਲੋਂ ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਪਾਣੀ ਦੇ ਤੇਜ਼ ਬਹਾਅ ਕਾਰਨ ਉਹ ਖੱਡ ਵਿੱਚ ਹੀ ਫਸ ਗਈ, ਜਿਸ ਤੋਂ ਬਾਅਦ ਨੇੜੇ ਖੜ੍ਹੇ ਨੌਜਵਾਨਾਂ ਵੱਲੋਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਕਾਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦੇ ਤੇਜ਼ ਬਹਾਅ ਵਿੱਚ ਫਸੀ ਕਾਰ ਨੂੰ ਨੌਜਵਾਨਾਂ ਵੱਲੋਂ ਕੜੀ ਮੁਸ਼ੱਕਤ ਦੁਆਰਾ ਕੱਢਿਆ ਜਾ ਰਿਹਾ। ਉਹੀ ਜੇਜੋ ਕਾਰਡ ਹੈ ਜਿਸ ਵਿੱਚ ਮਹੀਨਾ ਕੁ ਪਹਿਲਾਂ ਇੱਕ ਕਾਰ ਡੁੱਬੀ ਸੀ ਅਤੇ ਜਿਸ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਸੀ। ਇਹ ਤਸਵੀਰਾਂ ਤੁਸੀਂ ਜੇਜੋ ਖੜ੍ਹ ਦੀਆਂ ਦੇਖ ਸਕਦੇ ਹੋ ਹੁਸ਼ਿਆਰਪੁਰ 'ਚੋਂ, ਜਿੱਥੇ ਨੌਜਵਾਨਾਂ ਦੀ ਦਲੇਰੀ ਦੇਖਣ ਨੂੰ ਮਿਲੀ ਹੈ ਅਤੇ ਉਹਨਾਂ ਦੀ ਦਲੇਰੀ ਕਾਰਨ ਹਿਮਾਚਲ ਦੇ ਲੋਕਾਂ ਦੀ ਜਾਨ ਬਚੀ ਹੈ। ਹੁਸ਼ਿਆਰਪੁਰ ਤੋਂ ਪੱਤਰਕਾਰ ਅਰਜੁਨ ਜੈਨ ਦੀ ਰਿਪੋਰਟ।